ਅੱਜ ਦੀ ਵੀਡੀਓ ਬਹੁਤ ਖਾਸ ਹੋਣ ਜਾ ਰਹੀ ਹੈ, ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਸੋਚ ਰਹੇ ਆ ਬਾਹਰਲੇ ਮੁਲਕ ਜਾਣ ਬਾਰੇ। ਸੋ ਅੱਜ ਆਪਾਂ ਵੀਡੀਓ ਦੀ ਝਾਤ ਮਾਰਾਂਗੇ ਇਟਲੀ, ਸਪੇਨ, ਪੁਰਤਗਾਲ ਤੇ ਨਿਊਜ਼ੀਲੈਂਡ ਵਰਗੇ ਮੁਲਕਾਂ ਤੇ ਕਿ ਅੱਜ ਦੇ ਸਮੇਂ 'ਚ ਕਿਹੜੇ ਮੁਲਕ ਜਾਣਾ ਸਹੀ ਰਹੂਗਾ, ਚਾਹੇ ਤੁਸੀਂ ਸਿੰਗਲ ਵਾਂ ਜਾਂ ਵਿਦ ਫੈਮਿਲੀ ਜਾਣਾ ਵਾ। ਸੋ ਉਸ ਮੁਤਲਕ ਆਪਾਂ ਗੱਲ ਕਰਾਂਗੇ। ਤੇ ਜੇ ਤੁਸੀਂ ਜਾਣ ਦਾ ਪਲਾਨ ਕਰ ਰਹੇ ਹੋ ਜਾਂ ਤੁਸੀਂ ਕਿਸੇ ਦੁਬਿਧਾ 'ਚ ਹੋ, ਤਾਂ ਮੈਂ ਆਹ ਵੀਡੀਓ ਤੁਹਾਡੇ ਵਾਸਤੇ ਬਣਾ ਰਿਹਾ, ਕਿਉਂਕਿ ਮੈਂ ਬਹੁਤ ਸਾਰੇ ਮੁਲਕਾਂ 'ਚ ਰਿਹਾ ਵਾਂ ਤੇ ਬਹੁਤ ਸਾਰੀ ਦੁਨੀਆ ਦੇ ਮੁਲਕਾਂ ਦਾ ਤਜਰਬਾ ਵਾ। ਨਾਲ ਐਮੀਗ੍ਰੇਸ਼ਨ ਦੀ ਕਾਫੀ ਜਿਹੜੀ ਮੈਨੂੰ ਬੈਕਗਰਾਉਂਡ ਮੇਰੀ ਰਹੀ ਆ, ਸਹੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣਾ। ਸੋ ਇਹ ਵੀਡੀਓ ਨੂੰ ਅੰਤ ਤੱਕ ਦੇਖਿਓ, ਕਿਉਂਕਿ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ। ਸੋ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਟਲੀ ਬਾਰੇ। ਦੋਸਤੋ, ਇਟਲੀ ਇੱਕ ਵਧੀਆ ਮੁਲਕ ਵਾ ਯੂਰਪ ਦਾ। ਤੇ ਇੱਥੇ ਬਹੁਤ ਸਾਰੀਆਂ ਆਪਣੀਆਂ ਜਿਹੜੀਆਂ ਪੰਜਾਬੀ ਜਿਹੜੀਆਂ ਫੈਮਲੀਜ਼ ਆ, ਚਾਹੇ ਚੜ੍ਹਦੇ ਆ ਲਹਿੰਦੇ ਤੋਂ ਆ, ਪ੍ਰੈਫਰ ਕਰਦੀਆਂ ਇਟਲੀ ਜਾਣਾ, ਕਿਉਂਕਿ ਇੱਥੇ ਫੈਮਿਲੀ ਨਾਲ ਜਾਣਾ ਥੋੜ੍ਹਾ ਸੁਖਾਲਾ ਵਾ। ਸੁਖਾਲਾ ਇਸ ਕਰਕੇ ਆ, ਜੇ ਤੁਸੀਂ ਪੇਪਰ ਬਣ ਜਾਂਦੇ ਤੁਹਾਡੇ ਪੱਕੇ, ਤਾਂ ਤੁਹਾਨੂੰ ਆਪਣੀ ਫੈਮਿਲੀ ਬੜੇ ਆਰਾਮ ਨਾਲ ਤੁਸੀਂ ਉੱਥੇ ਬੁਲਾ ਲੈਂਦੇ ਆ। ਪਰ ਪਹਿਲਾਂ ਮੈਂ ਦੱਸ ਦੇਵਾਂ, ਜਿਹੜੇ ਨਵੇਂ ਜਾਣੇ ਵਾਲੇ ਆ, ਕੋਸ਼ਿਸ਼ ਕਰੋ ਸਾਲ ਵਾਲੇ ਪੇਪਰਾਂ ਤੇ ਜਾਣ ਦੀ 9 ਮਹੀਨਿਆਂ ਦੀ ਬਜਾਏ, ਕਿਉਂਕਿ 9 ਮਹੀਨਿਆਂ ਦੇ ਪੇਪਰਾਂ ਖੱਜਲ ਖੁਆਰੀ ਹੈ। ਸਾਲ ਵਾਲੇ ਮਾਲਕ ਨਾਲ ਗੱਲ ਕਰਕੇ ਕਿ ਉਹ ਤੁਹਾਡੇ 10-15 ਦਿਨਾਂ 'ਚ ਜਿਹੜੇ ਪੇਪਰ ਕਿੱਟ ਜਮ੍ਹਾਂ ਹੋਣੀ ਆ ਉਹ ਕਰਵਾ ਦੇ, ਜਿਹਦੇ ਨਾਲ ਤੁਹਾਡੇ ਪੇਪਰ ਬਣ ਕੇ ਤੁਸੀਂ ਆਪਣਾ ਜਿਹੜੀ ਫਿਊਚਰ ਸਿਕਿਉਰ ਕਰ ਸਕਦੇ ਆ ਤੇ ਆਪਣੀ ਫੈਮਿਲੀ ਦਾ ਜੇ ਪਲੈਨਿੰਗ ਆ ਕਰ ਰਹੇ ਆ ਮੰਗਾਉਣ ਦਾ, ਤਾਂ ਉਹ ਵੀ ਸਿਕਿਉਰ ਕਰ ਸਕਦੇ ਆ। ਤੇ ਨਾਲ ਹੈਲਥ ਤੇ ਐਜੂਕੇਸ਼ਨ ਯੂਰਪ ਸਾਰੇ ਪਾਸੇ ਜਿਹੜੀ ਪ੍ਰੈਫਰ ਬੱਚਿਆਂ ਵਾਸਤੇ ਵਧੀਆ ਵਾ। ਪਰ ਜੇ ਤੁਸੀਂ ਇਹ ਸੋਚ ਕੇ ਇਟਲੀ ਜਾ ਰਹੇ ਆ ਕਿ ਉੱਥੇ ਲਗਜ਼ਰੀ ਲਾਈਫ ਸਟਾਈਲ ਜੀਵਾਂਗੇ ਜਾਂ ਸੈਲਰੀ ਹਾਈ ਹੋਊਗੀ, ਕਿਉਂਕਿ ਬਹੁਤ ਸਾਰੇ ਆਪਣੇ ਬੰਦੇ ਨੂੰ ਆਦਤ ਆ। ਮੇਰਾ ਵੀ ਦੂਸਰਾ ਜਿਵੇਂ ਚੈਨਲ ਚੱਲਦਾ ਰਿਆੜ ਸਾਹਿਬ ਟਾਕਸ, ਹੁਣ ਮੈਂ ਕੋਈ ਬਲੌਗ ਬਣਾਉਣ ਜਾਊਂਗਾ, ਸਪੈਸ਼ਲ ਸਮਾਂ ਕੱਢ ਕੇ ਜਾਊਂਗਾ। ਪਰ ਉਹ ਬਲੌਗ 'ਚ ਜੋ ਆਪਾਂ ਦੇਖਦੇ ਹਾਂ, ਆਪਾਂ ਸੋਚਦੇ ਹਾਂ ਕਿ ਖਰੇ ਅਗਲਾ ਹੀ ਇੱਦਾਂ ਹੀ ਜੀ ਰਿਹਾ ਜਾਂ ਐਵੇਂ ਚੱਲ ਰਿਹਾ। ਸੋ ਐਵੇਂ ਨਹੀਂ ਲਾਈਫ ਚੱਲਦੀ ਹੁੰਦੀ ਜਿਵੇਂ ਉਹ ਦੱਸਦੀ ਹੁੰਦੀ ਹੈ। ਸਟਰਗਲ ਵਾ ਬਾਹਰ। ਜੇ ਤੁਸੀਂ ਸੁਪਨੇ ਲੈ ਕੇ ਜਾ ਰਹੇ ਵੱਡੇ ਵੱਡੇ, ਤਾਂ ਉਹ ਤੁਹਾਨੂੰ ਛੱਡ ਕੇ ਇਹ ਸੋਚ ਕੇ ਜਾਣਾ ਪੈਣਾ ਵਾ ਇਟਲੀ, ਕਿ ਬਈ ਹਾਰਡ ਵਰਕ ਕਰਨਾ ਪੈਣਾ, ਕਿਉਂਕਿ ਇਟਲੀ 'ਚ ਹਾਰਡ ਵਰਕ ਦੇ ਨਾਲ ਨਾਲ ਲੱਕ ਦੋਹਰੇ ਹੋ ਜਾਂਦੇ ਆ। ਕੰਮ ਕੋਈ ਵੀ ਆ, ਕੰਮ ਕਾਫੀ ਆ, ਤੇ ਸ਼ੁਰੂ ਸ਼ੁਰੂ 'ਚ ਤੁਸੀਂ 1000 ਦੇ ਕਰੀਬ ਯੂਰੋ ਜਿਹੜਾ ਕਮਾ ਸਕਦੇ ਆ। ਸੋ ਇਹ ਸਾਰੀਆਂ ਚੀਜ਼ਾਂ ਸੋਚ ਕੇ ਜਾਓ, ਕਿਉਂਕਿ ਐਮੀਗ੍ਰੇਸ਼ਨ ਦਾ ਜਿਹੜਾ ਪੇਪਰ ਵਰਕ ਵਾ ਇਟਲੀ, ਤੁਹਾਨੂੰ ਪਤਾ ਵਾ, ਜਿਹਨੇ ਪੇਪਰ ਲਾਏ ਕੰਪਲੈਕਸ ਵਾ। ਸਾਲ ਹੋ ਗਿਆ ਬੰਦਿਆਂ ਦੇ ਪੇਪਰ ਨਹੀਂ ਨਿਕਲੇ, ਤੇ ਬਹੁਤ ਘੱਟ ਜਿਹੜੇ ਆ ਵੀਜ਼ੇ ਜਿਹੜੇ ਆਂਦੇ ਕਿਸਮਤ ਵਾਲਿਆਂ ਦੇ ਹੁਣ ਲੱਗੇ ਆ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਖਿਆਲ ਵਿੱਚ ਰੱਖਣੀਆਂ ਪੈਣੀਆਂ। ਦੂਜੇ ਨੰਬਰ ਤੇ ਸਪੇਨ ਆ, ਜੋ ਇਸ ਵੇਲੇ ਪਾਪੂਲਰ ਡੈਸਟੀਨੇਸ਼ਨ ਆ, ਕਿਉਂਕਿ ਸਪੇਨ ਨੇ 11 ਲੱਖ ਤੋਂ ਉੱਤੇ ਜਿਹੜਾ ਬੰਦਾ ਵਾ ਐਲਾਨ ਕੀਤਾ ਪੱਕਾ ਕਰਨ ਦਾ, ਜੋ ਕਿ ਪਹਿਲਾਂ 5 ਲੱਖ ਦਾ ਸੀ। ਤੇ ਹੁਣ ਸਪੇਨ ਨਵੇਂ ਜਿਹੜੇ ਬੰਦੇ ਤੁਸੀਂ ਜਾਣ ਦਾ ਸੋਚ ਰਹੇ ਆ, ਇਹ ਇੱਕ ਬਹੁਤ ਹੀ ਸੇਫ ਜਿਹੜੀ ਆ ਜਗ੍ਹਾ ਮੰਨੀ ਜਾ ਰਹੀ ਆ, ਜਿਹਦੇ ਕੋ ਯੂਰਪ 'ਚ ਕੋਈ ਪੇਪਰ ਨਹੀਂ ਹੈ। ਨਵਾਂ ਬੰਦਾ ਟੂਰਿਸਟ ਵੀਜ਼ੇ ਜਾ ਕੇ ਗਾਂਹ ਸੋਚਦਾ ਹੁਣ ਮੈਂ ਕੀ ਕਰਾਂ, ਜਾਂ 2 ਨੰਬਰ 'ਚ ਜਾ ਰਿਹਾ ਮੈਂ ਹੁਣ ਕੀ ਕਰਾਂ, ਉਹ ਸਪੇਨ ਜਾ ਸਕਦਾ। ਅੱਜ ਦੀ ਘੜੀ, ਹਾਲ ਦੀ ਘੜੀ, ਕੱਲ੍ਹ ਦਾ ਮੈਨੂੰ ਪਤਾ ਨਹੀਂ, ਜੇ ਕਹੂੰਗੇ ਵੀ ਤੁਸੀਂ ਕਿਹਾ ਸੀ। ਸੋ ਉਹ ਤੁਸੀਂ ਸੋਚ ਕੇ ਜਾਣਾ, ਕਾਨੂੰਨ ਜਿਹੜੇ ਬਦਲ ਸਕਦੇ। ਪਰ ਅੱਜ ਤੁਸੀਂ 2 ਸਾਲ ਜੇ ਲਗਾਤਾਰ ਸਪੇਨ ਜਿਹੜੇ ਕਾਗਜ਼ ਆਪਾਂ ਵੀਡੀਓ ਬਹੁਤ ਬਣਾਈ ਹੋਈ ਆ ਸਪੇਨ ਦੇ ਪੇਪਰਾਂ ਤੇ, ਉਹ ਦੇਖ ਸਕਦੇ ਆ। ਜੇ ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰ ਦਿੰਦੇ ਆ, ਤਾਂ ਤੁਸੀਂ ਸਪੇਨ 2.5 ਤੋਂ 3 ਸਾਲ ਦੇ ਬਾਅਦ ਤੁਹਾਨੂੰ TRC ਮਿਲ ਜਾਏਗੀ। ਫੈਮਿਲੀ ਨਾਲ ਆ ਤਾਂ ਫੈਮਿਲੀ ਨੂੰ ਵੀ ਮਿਲ ਜਾਏਗੀ ਤੁਹਾਡੇ ਬਿਹਾਫ ਤੇ। ਪਰ ਮੈਂ ਇੱਕ ਦੱਸਾਂ ਕਿ ਸਪੇਨ ਜਿਹੜਾ ਇੱਕ ਲਿਵਿੰਗ ਸਟੈਂਡਰਡ ਥੋੜ੍ਹਾ ਬਿਹਤਰ ਵਾ। ਇਟਲੀ ਨਾਲੋਂ ਮੌਸਮ ਵੀ ਸੁਹਾਣਾ ਵਾ, ਕਾਫੀ ਜਿਹੜੀਆਂ ਓਪਰਚੁਨਿਟੀਜ਼ ਆ। ਜਿਹੜਾ ਇਟਲੀ 'ਚ ਜ਼ਿਆਦਾਤਰ ਆਪਣੇ ਬੰਦੇ, ਜੇ ਤਾਂ ਕੋਈ ਪੱਕਾ ਹੋ ਗਿਆ ਜਾਂ ਥੋੜ੍ਹਾ ਪੁਰਾਣਾ ਹੋ ਗਿਆ, ਉਹ ਤਾਂ ਫੈਕਟਰੀ ਵਗੈਰਾ 'ਚ ਲੱਗ ਜਾਂਦਾ, ਨਹੀਂ ਤਾਂ ਕੱਚੇ ਦਾ ਵਿਚਾਰੇ ਖੇਤਾਂ 'ਚ ਰਗੜ ਹੁੰਦੇ। ਸੋ ਸਪੇਨ 'ਚ ਇੱਦਾਂ ਨਹੀਂ ਹੈ, ਸਪੇਨ 'ਚ ਹਰ ਤਰ੍ਹਾਂ ਦੇ ਕੰਮ ਆ। ਤੇ ਉੱਥੇ ਡੋਨਰ ਕਬਾਬ ਜ਼ਿਆਦਾ ਵਾ, ਇਟਲੀ 'ਚ ਇੰਨੇ ਜ਼ਿਆਦਾ ਆਪਣੇ ਬੰਦਿਆਂ ਦੇ ਪਜ਼ਾਰੀਆ ਵਗੈਰਾ ਨਹੀਂ ਹੈਗੇ। ਸੋ ਬਹੁਤ ਸਾਰੇ ਕੰਮਾਂ ਦਾ ਫਰਕ ਪੈ ਜਾਂਦਾ। ਤੇ ਪੇ ਰੇਟ ਵੀ ਤਕਰੀਬਨ ਨਵੇਂ ਬੰਦੇ ਵਾਸਤੇ ਸੇਮ ਆ। ਜੇ ਆਪਣੇ ਬੰਦੇ ਕੋਲ ਲੱਗਦੇ ਆ, ਤੁਸੀਂ ਪੇਪਰ ਨਹੀਂ ਬਣੇ, ਚਾਹੇ ਉਹ ਇਟਲੀ ਆ ਚਾਹੇ ਸਪੇਨ ਆ, ਤਾਂ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਮਿਲਦੇ, ਜਿਹੜੇ ਉੱਥੇ ਹੈਗੇ ਉਹਨਾਂ ਨੂੰ ਪਤਾ ਹੀ ਆ। ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਦਾ ਸੋਚ ਕੇ ਜਾਓ। ਜੇ ਤੁਸੀਂ ਇਟਲੀ ਦੇ ਕੰਪਲੈਕਸ ਜਿਹੜਾ ਇਮੀਗ੍ਰੇਸ਼ਨ ਸਿਸਟਮ 'ਚ ਨਹੀਂ ਪੈਣਾ ਚਾਹੁੰਦੇ, ਚਾਹੁੰਦੇ ਆ ਕਿ ਮੌਸਮ ਵੀ ਵਧੀਆ ਹੋਵੇ, ਲਿਵਿੰਗ ਸਟੈਂਡਰਡ ਵੀ ਥੋੜ੍ਹਾ ਵਧੀਆ ਹੋਵੇ, ਤਾਂ ਤੁਸੀਂ ਸਪੇਨ ਨੂੰ ਚੂਜ਼ ਕਰ ਸਕਦੇ ਆ। ਇਸ ਵੇਲੇ ਸਿਕਿਉਰ ਆ, 2.5 ਤੋਂ 3 ਸਾਲਾਂ ਬਾਅਦ ਤੁਹਾਨੂੰ ਪੇਪਰ ਮਿਲ ਜਾਣਗੇ। ਪਰ ਉਹਦੇ ਵਾਸਤੇ 2 ਰਾਸਤੇ ਆ, ਜਾਂ ਤਾਂ ਤੁਹਾਨੂੰ ਪੈਸੇ ਦੇ ਕੇ ਕੰਟਰੈਕਟ ਖਰੀਦਣਾ ਪਏਗਾ, ਜਾਂ ਤੁਹਾਨੂੰ 7200 ਯੂਰੋ ਆਪਣੇ ਬੈਂਕ ਖਾਤਾ ਖੁਲਾ ਕੇ ਉਹਦੇ ਵਿੱਚ ਜਮ੍ਹਾਂ ਕਰਵਾਉਣੇ ਪੈਣੇ ਆ। ਸੋ ਉਹ ਤੁਹਾਡੇ ਨਿਰਭਰ ਕਰਦਾ ਤੁਸੀਂ ਕਿਹੜਾ ਰਾਹ ਚੁਣਨਾ ਵਾ। ਤੀਜੀ ਆਪਾਂ ਮੁਲਕ ਦੀ ਗੱਲ ਕਰਾਂਗੇ, ਪੁਰਤਗਾਲ, ਜੋ ਪਿਛਲੇ ਸਾਲ ਕਾਫੀ ਸੁਰਖੀਆਂ 'ਚ ਰਿਹਾ ਤੇ ਹਾਲੇ ਵੀ ਕਈ
ਬਾਰ-ਬਾਰ ਪੁੱਛਦੇ ਭਾਜੀ ਇਮੀਗ੍ਰੇਸ਼ਨ ਕਦੋਂ ਖੁੱਲ੍ਹਣੀ ਹੈ ਪੁਰਤਗਾਲ ਦੀ? ਕਿਉਂਕਿ ਪੁਰਤਗਾਲ ਮੈਂ ਖੁਦ ਵੀ ਰਿਹਾ ਵਾਂ 3 ਸਾਲ, ਇਸ ਵੇਲੇ ਮੈਂ ਨਿਊਜ਼ੀਲੈਂਡ ਆ। ਸੋ ਪੁਰਤਗਾਲ ਵੀਰਿਓ ਕਾਫੀ ਬੈਸਟ ਮੈਨੂੰ ਲੱਗਾ ਵਾ ਯੂਰਪ ਦੀ ਕੰਟਰੀ, ਕਿਉਂਕਿ ਮੈਂ ਕਮਾਈ ਪੱਖੋਂ ਨਹੀਂ ਕਹਿੰਦਾ, ਚਲੋ ਰੱਬ ਦੀ ਮਿਹਰ ਰਹੀ ਆ, ਆਪਾਂ ਉੱਥੇ ਵੀ ਵਧੀਆ ਕਮਾਉਂਦੇ ਰਹੇ ਆ, ਪਰ ਆਪਣੇ ਬੰਦੇ ਜਿਹੜੇ ਉੱਥੇ ਕੋਈ ਵੀ ਕੰਮ ਖੋਲ੍ਹ ਸਕਦੇ ਬੜੇ ਆਰਾਮ ਨਾਲ, ਚਾਹੇ ਤੁਸੀਂ ਕੱਚੇ ਆ ਜਾਂ ਪੱਕੇ ਆ, ਕੰਮ ਤੁਸੀਂ ਬੜੇ ਆਰਾਮ ਨਾਲ ਖੋਲ੍ਹ ਸਕਦੇ ਆ। ਜ਼ਿੰਦਗੀ ਜਿਹੜੀ ਹੈ ਸਲੋ ਪੇਸ ਚੱਲਦੀ ਆ, ਕੋਈ ਫਾਸਟ ਨਹੀਂ ਹੈ, ਤੇ ਸਕੂਨ ਭਰੀ ਜ਼ਿੰਦਗੀ। ਤੁਸੀਂ ਕਮਾਈ ਨਵੇਂ ਆ, ਇਕੱਲੇ ਆ, ਤਾਂ ਤੁਹਾਨੂੰ ਘੱਟ ਪੈਸੇ ਮਿਲਣੇ ਆ, ਬਾਕੀ ਤੁਹਾਨੂੰ ਰਾਹ ਲੱਭਣੇ ਪੈਂਦੇ ਆ ਕਿਵੇਂ ਤੁਸੀਂ ਕਮਾਈ ਉੱਥੇ ਵਧੀਆ ਢੰਗ ਨਾਲ ਕਰ ਸਕਦੇ ਆ। ਸੋ ਬਹੁਤ ਸਾਰੇ ਆਪਸ਼ਨ ਆ ਇਸ ਵੇਲੇ, ਜੇ ਤੁਸੀਂ ਸਟਿਲ ਪੁਰਤਗਾਲ ਜਾਣ ਦੇ ਚਾਹਵਾਨ ਹੋ। ਇਮੀਗ੍ਰੇਸ਼ਨ ਆਰਟੀਕਲ 8899 ਬੰਦ ਹੋ ਚੁੱਕਿਆ, ਪਰ ਵਰਕ ਵੀਜ਼ਾ D1 ਕੈਟਾਗਰੀ ਤੇ D2 ਤੇ D7 ਕੈਟਾਗਰੀ ਤੁਸੀਂ ਹੱਲੇ ਵਰਤ ਕੇ ਉੱਥੇ ਜਾ ਸਕਦੇ ਆ। ਤੇ ਜੇ ਤੁਸੀਂ ਫੈਮਿਲੀ 'ਚ ਇਸ ਵੇਲੇ UAE ਜਾਂ ਕਿਸੇ ਵੀ ਅਰਬ ਕੰਟਰੀ 'ਚੋਂ ਵਧੀਆ ਤੁਹਾਡੇ ਕੋਲ ਫੰਡ ਹੈਗੇ ਆ, ਤਾਂ ਮੈਂ ਪ੍ਰੈਫਰ ਕਰੂੰਗਾ ਤੁਸੀਂ ਪੁਰਤਗਾਲ ਇਸ ਵੇਲੇ D2 ਜਾਂ D7 ਵੀਜ਼ੇ 'ਤੇ ਜਾ ਕੇ ਸ਼ਿਫਟ ਹੋ ਜਾਓ, ਤੇ ਉੱਥੇ ਜਾ ਕੇ ਤੁਸੀਂ ਬੜੇ ਆਰਾਮ ਨਾਲ ਜਿਹੜੀ ਸੈਟਲਮੈਂਟ ਕਰ ਪਾਓਗੇ ਆਪਣੀ ਫੈਮਿਲੀ ਨਾਲ। ਕਿਉਂਕਿ ਹੁਣ ਹਰ ਜਗ੍ਹਾ ਜਿਹੜਾ ਪਾਸਪੋਰਟ ਆ ਨਾ, ਜੇ ਪਾਸਪੋਰਟ ਦੀ ਦੌੜ ਕਰਕੇ ਬੰਦਾ ਜਾਂਦਾ ਸੀ ਪੁਰਤਗਾਲ, ਜਾਂ ਪੇਪਰ ਸੌਖੀ ਮਿਲ ਜਾਂਦੀ ਸੀ ਐਂਟਰੀ, ਹੈ ਨਾ, ਸਪੇਨ ਨਾਲੋਂ ਵੀ ਸੌਖੀ ਐਂਟਰੀ ਸੀ। ਤੇ ਇਸ ਕਰਕੇ, ਪਰ ਜੇ ਹੁਣ ਤੁਸੀਂ ਜੈਨੂਅਨ ਵੇ ਨਾਲ ਵੀ ਜਾਂਦੇ ਆ, ਪਰ ਪੇਪਰ ਵਰਕ ਆਲਮੋਸਟ ਯੂਰਪ ਸਾਰੇ ਪਾਸੇ ਇਦਾਂ ਹੀ ਆ, ਖੱਜਲ ਖੁਆਰੀ ਆ, ਧੱਕੇ ਖਾ ਕੇ ਪੇਪਰ ਮਿਲਦੇ, ਕਿਉਂਕਿ ਲੈਂਗੁਏਜ ਨਹੀਂ ਆਉਂਦੀ ਹੁੰਦੀ। ਸੋ ਉੱਥੇ ਰਹਿ ਕੇ ਜਿਹੜਾ ਸਾਰਾ ਸਿਸਟਮ ਸੈੱਟ ਹੋ ਜਾਂਦਾ। ਤੇ ਇਸ ਵੇਲੇ ਫੈਮਿਲੀ ਵਾਸਤੇ ਜੇ ਇਨਵੈਸਟਮੈਂਟ ਦੇ ਸੋਚ ਕੇ ਜਾ ਰਹੇ ਹੋ, ਤਾਂ ਪੁਰਤਗਾਲ ਇਜ਼ ਵਨ ਆਫ ਦਾ ਬੈਸਟ ਆਪਸ਼ਨ। ਪਰ ਜੇ ਤੁਸੀਂ ਵੈਸੇ ਜਾ ਰਹੇ ਆ ਕਿ ਪੇਪਰ ਬਣ ਜੂਗੇ ਟੂਰਿਸਟ ਵੀਜ਼ੇ ਜਾ ਕੇ, ਤਾਂ ਉਹ ਪੋਸੀਬਲ ਹੁਣ ਨਹੀਂ ਰਿਹਾ। ਚੌਥੇ ਨੰਬਰ ਦੀ ਗੱਲ ਕਰਾਂਗੇ ਨਿਊਜ਼ੀਲੈਂਡ। ਨਿਊਜ਼ੀਲੈਂਡ ਨੋ ਡਾਊਟ ਇਸ ਮੁਲਕ ਆਈਸੋਲੇਟਡ ਮੁਲਕ ਕਿਹਾ ਜਾਂਦਾ, ਪਰ ਇਹ ਸ਼ਾਂਤਮਈ ਮੁਲਕ ਆ, ਤੇ ਇੱਥੇ ਲਾਈਫ ਸਟਾਈਲ ਕਾਫੀ ਵਧੀਆ ਵਾ। ਤੇ ਜੇ ਇੱਥੇ ਰੈਂਟ ਤੇ ਗਰੋਸਰੀ ਕਾਫੀ ਮਹਿੰਗੀ ਆ, ਪਰ ਜੇ ਤੁਸੀਂ ਗਰੋਸਰੀ ਤੇ ਰੈਂਟ ਜਿਹੜਾ ਇਹਦੇ ਮੁਕਾਬਲੇ ਘੱਟ ਖਰਚਾ ਕਰਨਾ ਵਾ, ਤਾਂ ਉਹ ਯੂਰਪ ਬੈਸਟ ਆ। ਪਰ ਜੇ ਕਮਾਈ ਲਾਈਫ ਸਟਾਈਲ ਵਧੀਆ ਦੇਖਣਾ ਵਾ, ਸ਼ਾਂਤਮਈ ਜਿਹੜੀ ਕੰਟਰੀ ਦੇਖਣੀ ਆ, ਤਾਂ ਨਿਊਜ਼ੀਲੈਂਡ ਬੈਸਟ ਆ। ਸੋ ਇਸ ਵੇਲੇ ਨਿਊਜ਼ੀਲੈਂਡ ਇਮੀਗ੍ਰੇਸ਼ਨ ਦੇ ਕਾਫੀ ਵਰਕ ਵੀਜ਼ਾ 'ਤੇ ਆ ਰਹੇ ਆ, ਤੇ ਜੇ ਤੁਸੀਂ ਨਿਊਜ਼ੀਲੈਂਡ ਸੋਚ ਰਹੇ ਪਲਾਨ ਕਰਨ ਦਾ ਵਰਕ ਵੀਜ਼ਾ 'ਤੇ ਆਉਣ ਦਾ, ਤਾਂ ਲੈਵਲ 3 ਦੀ ਜੌਬ 'ਤੇ ਤੁਸੀਂ ਆਪਣੀ ਫੈਮਿਲੀ ਨਾਲ ਸ਼ਿਫਟ ਹੋ ਸਕਦੇ ਆ। ਜੇ ਤੁਸੀਂ ਸਟੱਡੀ ਲੈਣੀ ਆ, ਤਾਂ ਘੱਟੋ ਘੱਟ ਲੈਵਲ 7 ਜਾਂ 8 ਤੱਕ ਸਟੱਡੀ ਜ਼ਰੂਰ ਲਓ, ਤਾਂ ਕਿ ਜਿਹੜੀ ਸਾਡੀ ਹੁਣ ਦੇ ਰੂਲਾਂ ਦੇ ਅਕੋਰਡਿੰਗ ਉਸ ਤੋਂ ਬਾਅਦ ਜਿਹੜੇ ਪੁਆਇੰਟ ਸਿੱਧੀ PR ਵਾਸਤੇ ਜਿਹੜੇ ਹੁਣ ਅਨਾਊਂਸ ਹੋਏ ਆ, ਉਹ ਤੁਹਾਨੂੰ PR ਮਿਲ ਸਕੇ। ਸੋ ਹੁਣ ਨਿਰਭਰ ਕਰਦਾ ਵਾ, ਜੇ ਸਕੂਨ ਭਰੀ ਜ਼ਿੰਦਗੀ ਜੀਣੀ ਆ, ਤੁਹਾਨੂੰ ਕਮਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਤੇ ਉਹਦੇ ਵਾਸਤੇ ਤੁਸੀਂ ਸਪੇਨ ਜਾਂ ਪੁਰਤਗਾਲ ਚੂਜ਼ ਕਰ ਸਕਦੇ ਆ। ਪਰ ਜੇ ਤੁਸੀਂ ਚਾਹੁੰਦੇ ਆ ਕਿ ਮੈਂ ਲੀਗਲ ਵੇ ਨਾਲ, ਇੱਕ ਪ੍ਰੋਪਰ ਵੇ ਨਾਲ, ਇੱਕ ਬਈ ਭਾਵੇਂ ਪੇਪਰ ਲੇਟ ਬਣਨ, ਵੀ ਮੈਂ ਇੱਕ ਮੁਲਕ 'ਚ ਟਿਕਣਾ ਵਾ, ਤਾਂ ਉਹ ਇਟਲੀ ਚੂਜ਼ ਕਰ ਸਕਦੇ ਆ। ਪਰ ਇੱਕ ਵਧੀਆ ਸੁਹਾਣਾ ਮੌਸਮ, ਸ਼ਾਂਤਮਈ ਜੇ ਕੰਟਰੀ ਦੇਖਣੀ ਆ, ਤਾਂ ਤੁਸੀਂ ਨਿਊਜ਼ੀਲੈਂਡ ਚੂਜ਼ ਕਰ ਸਕਦੇ ਆ। ਸੋ ਹਰ ਇੱਕ ਦਾ ਆਪਣਾ ਆਪਣਾ ਰਾਏ ਆ। ਸੋ ਘਰੋਂ ਇਹ ਸੋਚ ਕੇ ਨਾ ਆਓ ਕਿ ਮੈਂ ਬਈ ਜਾਂਦੇ ਨੇ ਖਰੇ ਦਰੱਖਤਾਂ ਨੂੰ ਲੱਗੇ ਪੈਸੇ ਤੋੜ ਲੈਣੇ ਆ, ਕਿਉਂਕਿ ਫਿਊਚਰ ਹਰ ਜਗ੍ਹਾ ਜਿਹੜਾ ਬਣਾਉਣਾ ਵੀਰੇ, ਉਹ ਹਾਰਡ ਵਰਕ ਕਰਨਾ ਪੈਂਦਾ ਵਾ। ਘਰੋਂ ਪੈਰ ਪੱਟਣਾ ਸੌਖਾ ਵਾ, ਪਰ ਜਦੋਂ ਬਗਾਨੇ ਮੁਲਕ ਜਾ ਕੇ ਬਾਹ ਪੈਂਦੇ ਆ, ਫੇਰ ਪਤਾ ਲੱਗਦਾ ਵੀ ਗੱਲਬਾਤ ਕਿੱਥੇ ਕਾ। ਕਿਉਂਕਿ ਰੀਲਾਂ ਰੂਲਾਂ 'ਚ ਜੋ ਵੀਡੀਓ 'ਚ ਤੁਸੀਂ ਦੇਖਦੇ ਆ, ਉਹੀ ਨਾ ਦੇਖ ਲਿਆ ਕਰੋ, ਕਿਉਂਕਿ ਆਪਾਂ ਨੂੰ ਆਦਤ ਪੈ ਗਈ ਹੈ ਵੱਡੀਆਂ ਬਿਲਡਿੰਗਾਂ, ਚਮਕ ਚੌਂਦ ਗੱਡੀਆਂ। ਸੋ ਸਾਰੇ ਇੱਧਰ ਨੂੰ ਹੋਏ ਆ, ਪਰ ਜਿਹੜੀ ਅਸਲ ਜ਼ਿੰਦਗੀ ਆ, ਉਹ ਇੱਦਾਂ ਨਹੀਂ ਚੱਲਦੀ, ਤੇ ਨਾ ਹੀ ਇੱਦਾਂ ਹੈਗੀ ਆ। ਸੋ ਜਿਹੜਾ ਵੀ ਤੁਸੀਂ ਲੈਣਾ ਵਾ ਡਿਸੀਜ਼ਨ, ਸੋਚ ਕੇ ਮੇਰਾ ਵੀਰ ਭੈਣ ਭਰਾ ਲਿਓ, ਤਾਂ ਕਰਕੇ ਜਿਹੜਾ ਤੁਹਾਡਾ ਫਿਊਚਰ ਸਿਕਿਉਰ ਹੋ ਸਕੇ। ਤੇ ਦੱਸਿਓ ਜਾਣਕਾਰੀ ਕਿਵੇਂ ਲੱਗੀ, ਹੋਰਨਾਂ ਤੱਕ ਜ਼ਰੂਰ ਪਹੁੰਚਾਇਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ